رسول الله. يا علي اللهم صل على محمد. بسم الله الرحمن الرحيم. الحمد لله رب العالمين الرحمن الرحيم مالك يوم الدين إياك نعبد وإياك نستعين اهدنا الصراط المستقيم صراط الذين أنعمت عليهم غير المغضوب عليهم ولا الضالين. اللهم صل على محمد وآل محمد وعجل فرج آل محمد. الله اكبر يا رسول الله يا علي. اللهم صل على محمد صلوات پڑھو باواز بلند. اللهم صل درود پڑھنا ایک بڑی اہم عبادت ہے, مل کے صلوات پڑھو. اللہ خوشنودیے منتظر زمانہ دی خاطر درود بھیجو. اللہ اکھ بند کر کے استقبال روح معصومہ دی خاطر درود بھیجو. اللہ جڑے موالی بیٹھو ہے در قرار دے مل کے نام امیر دی گونجو وے ہے درے. مہربانی یہاں شریف آؤ. سب تو پہلے تو میری دعا ہی نے کہ مولا کائنات تو ان کل دنیا دے دکھا تکلیفاں تو محفوظ رکھے. ساڈی اس نازک دور دیاں مجلساں خلاق عالم حقیقی بادشاہی عبادت شمار کرے, شو والے شمار نہ کرے. اس نازک دور دے وچ ہر شریف دی عزت محفوظ رہے. مریا حسین حسین کریں دے اٹھی ویے, علی علی کریں دے دامن پنجاں تے باہراں دا ہوے, ہاتھ سا گنہگاراں دا ہوے. خدا تعالیٰ بانیے ویلا قریشی صاحبان دی پھوڑی وچائی مولا منظور تے مقبول فرماوے. انہاں لوگاں دے رزق وچ مولا کائنات برکت پاوے. انہاں دے خرچ اخراجات نظر نیاز دربار زہرا وچ مولا منظور تے مقبول فرماوے. انہاں دے جتنے بھی مرحومین ان مولا انہاں نوں کروٹ کروٹ جنت نصیب فرماوے. مولا انہاں دے صغیرہ کبیرہ گناہ معاف فرماوے. مولا انہاں دیاں قبراں منور فرماوے. تسیں جتنے آئے بیٹھے ہو اس دربار عالی وچ مولا تہاڈا ٹرایا منظور تے مقبول فرماوے. ہن درود بھیجو آل محمد دی ذات. اللہم صلی اے ڈھیر سر بیٹھے ہو صلوات سارے نو یاد مل کے صلوات پڑھو. اللہ صلی اللہ ہے اجازت میں پڑھائی شروع کرا. جناب دا بھی آڈر ہے, تہاڈا بھی حکم ہے جی. مولا تن بڑے رنگ لاوے. میرے بعد برادر حقیقی جناب سید مزمل حسین شاہ صاحب تشریف فرما نے میرے بعد پڑھ سن. مینو آدھے اخیر تے پڑھو. میرے کو لیا جتھے چیلا موندا ہے. میں آکھے تو من پہلے پڑھا لائے. مزمل شاہ اور ہی پڑھیا تھا. میں پڑھیا تھا انہاں پڑھیا. امام حسین بادشاہ تن بڑے رنگ لاوے. قصیدے دی چھٹی چاہتے ہو تو میں صاحب چا سنا ما. اچھا ایک شعر پڑھا. اینا دی مرضی کا ہی نہیں. ہاتھ چھوڑ بو ہے
ਹੈ, ਬੰਦਾ ਇੰਝ ਕਰ ਮਾਣਾ ਉਸ ਕੇ ਮਹਿਲਾ ਸੁਣਨੀ ਹੈ ਤੁਹਾਡੀ ਜ਼ਿੰਦਗੀ ਦਾ। ਮੌਲਾ ਤੁਹਾਨੂੰ ਬੜੇ ਰੰਗ ਲਾਵੇ, ਤੁਹਾਨੂੰ ਇਨਸ਼ਾਅੱਲਾ ਕੁਝ ਜੀ ਨਾ ਹੋਵੇ। ਚੱਲ ਹਾਂਜੀ ਜੀ, ਅੱਛਾ ਕਸੀਦਾ ਪੜ੍ਹਾਂ, ਪੜ੍ਹਨਾ ਤੇਰਾ ਹੁਕਮ ਮੰਨਦਾ ਪਿਆ, ਤੇਰਾ ਕੀ ਪ੍ਰੋਗਰਾਮ ਹੈ ਤੇਰੇ? ਦਰੇ ਨਾਰਾ ਮਾਰੋ ਹੈ ਦਰੇ, ਮੌਲਾ ਤੁਹਾਨੂੰ ਬੜੇ ਰੰਗ ਲਾਵੇ, ਤੁਸੀਂ ਜੀਓ ਪਏ ਬਿਸਮਿਲ੍ਲਾ ਬਾਬਾ ਤੇਰੀ ਹਯਾਤੀ ਹੋ ਯਾਲੇ ਜੈ। ਨਾਰਾ ਨਹੀਂ ਮਾਰਨੋ ਇਹਦੇ ਆਇਆ ਕਿਉਂ ਮਫਰਾ ਲੈ, ਨਾਰਾ ਮਾਰ ਹੈ ਦਰੇ ਬਾਜਾਓ ਭਾਈ, ਦਰੁਦ ਭੇਜੋ ਵਾਲੇ ਮੁਹੰਮਦ ਦੀ ਜ਼ਾਤ, ਅਲਹੁਮਾ ਦਰੁਦ ਇੱਕ ਐਸੀ ਬਾਦਤ ਹੈ ਜਿਸ ਵਿੱਚ ਖੁਦ ਖੁਦਾ ਸ਼ਰੀਕ, ਮਿਲ ਕੇ ਸਲਵਾਤ ਪੜ੍ਹੋ, ਮਿਲ ਕੇ ਅਲਾਹੁਮਾ ਸੱਲੇ ਆਲਾ। ਮੇਰੇ ਕਸੀਦੇ ਹੁਣ ਬਾਲਾਂ ਨੂੰ ਯਾਦ ਹੋਏ, ਚਲੋ ਇੱਕ ਅੱਧਾ ਸ਼ੇਰ ਹੁਣ ਤੁਹਾਡੇ ਰਾਜ਼ੀ ਕਰਨ ਵਾਸਤੇ ਪੜ੍ਹਦਾ ਹਾਂ, ਫਿਰ ਵੀ ਦਰੂਦ ਭੇਜੋ ਵਾਲੇ ਮੁਹੰਮਦ ਦੀ ਜ਼ਾਤ, ਅਲਹੁਮਾ ਸ਼ਮਸੋ ਗਏ ਮੇਰੇ ਨਜੋ ਮੈਂ ਤਜੱਲਾ ਅਲੀ ਕਹੇ, ਸ਼ਮਸੋ ਗਏ ਮੇਰੇ ਨਜੋ ਮੈਂ ਤਜੱਲਾ ਅਲੀ ਕਹੇ, ਸ਼ਮਸੋ ਗਏ ਮੇਰੇ ਨਜੋ ਤੁਹਾਡੀਆਂ ਜ਼ਿੰਦਗੀਆਂ ਅਲੀ ਕਹੇ, ਸ਼ਮਸੋ ਤੇਰੀ ਹਯਾਤੀ ਹੋਵੇ। ਬੰਦਾ ਇੱਕ ਜ਼ਾਕਿਰ ਦੀ ਵਾਰੀ ਉੱਠੀ ਉੱਠੀ ਕੇ ਵੰਜੇ, ਦੂਏ ਵਾਰੀ ਭੋਏ ਮਾਲ ਵੰਜੇ, ਬੰਦੇ ਆਦਿਆ ਰਲੇ ਹੋਇਆ ਮੈਂ ਤਜੱਲਾ ਅਲੀ ਕਹੇ, ਸ਼ਮਸੋ ਬੱਗਲ ਵਾਲਿਆ ਬੋਲੇ, ਮੈਂ ਬੰਦੇ ਦੇ ਹੱਥੀ ਪਾਏ ਵੈਨਾ, ਸਾਦਕ ਆਲੇ ਮੁਹੰਮਦ ਦਾ ਫਰਮਾਨ ਹੈ, ਜਿਹੜਾ ਬੰਦਾ ਸਾਡੀ ਫਜ਼ੀਲਤ ਸੁਣ ਕੇ ਖੁਸ਼ ਹੋਵੇ ਔਰ ਆਸ਼ਸ਼ ਕਰਕੇ ਦਾਤ ਦੇਵੇ, ਸਾਡੀ ਫਜ਼ੀਲਤ ਦੀ ਗਵਾਹੀ ਦੇਵੇ, ਉਹ ਬੰਦਾ ਆਪਣੀ ਮਾਂ ਦਾ ਸ਼ੁਕਰੀਆ ਅਦਾ ਕਰੇ, ਜਾਨੂੰ ਹਲਾਲ ਦਾ ਜਾਏ ਬੁੱਢੜਿਆ ਜਿਵੇਂ ਪਿਆ ਆਈਦਲਿਆਂ ਤੇ ਆਈਦਲਿਆਂ ਦੇ ਬੋਲਣ ਦਾ ਮੁਕਾਬਲਾ ਹੈ, ਸ਼ਮ ਸਹ ਕਮਰ ਨਜੋ ਮੈਂ ਤਜੱਲਾ ਅਲੀ ਕਹੇ, ਸ਼ਮ ਸਹ ਕਮਰ ਨਜੋ ਜਿਨ੍ਹਾਂ ਦਿਲਾਂ ਤੇ ਅਲੀ ਦੀ ਮੋਹਰ ਲੱਗੀ ਹੋਈ ਹੈ, ਸ਼ਮ ਸਹ ਕਮਰ ਨਜੋ ਤੁਹਾਡੀਆਂ ਜ਼ਿੰਦਗੀਆਂ ਅਲੀ ਕਹੇ, ਸ਼ਮ ਸਹ ਕਮਰ ਮੈਦਰ ਵੇਖ ਅਲੀ ਕਹੇ, ਸ਼ਮ ਸਹ ਕਮਰ ਨਜੋ ਮੈਂ ਤਜੱਲਾ ਅਲੀ ਕਹੇ, ਸ਼ਮ ਸਹ ਕਮਰ ਸਮਝਦਾ ਮੈਂ ਤਜੱਲਾ ਅਲੀ ਕਹੇ, ਜੋ ਕੁਛ ਹੈ ਕਾਇਨਾਤ ਤੋ ਵੋ ਵੱਲਾ ਅਲੀ ਕਹੇ। ਕਿਆ ਬਾਤ ਹੈ, ਕਿਆ ਬਾਤ ਹੈ, ਤੁਹਾਡੀਆਂ ਜ਼ਿੰਦਗੀਆਂ ਮਨ ਅਲੀ ਕਹੇ, ਤੁਹਾਨੂੰ ਗਾਜ਼ੀ ਰੰਗ ਲਾਵੇ ਭਾਈ, ਤੁਸੀਂ ਜੰਨਤ ਬਣਾ ਦਿੱਤੀ ਹੈ, ਤੂੰ ਇੱਥੇ ਰਾਜ਼ੀ ਆ, ਤੇਰੀ ਹਯਾਤੀ ਯਾ ਅਲੀ, ਤੇਰਾ ਮੂੰਹ ਪੱਕਦਾ ਪਿਆ ਅਲੀ ਦਾ ਨਾਂ ਲਿਆ, ਹਾਏ ਦਾਰੇ ਤੁਹਾਡੀਆਂ ਹਯਾਤੀਆਂ ਮੇਰਾਜ ਦੀ ਰਾਤ, ਬੁਰਾਕ ਲੈ ਕੇ ਆਇਆ ਸਰਦਾਰੇ ਮਲੈਕਾ ਇਲੇ ਦਾ ਹੁਜਰਾ, ਨੂਰੀ ਪਲੰਗ ਨਬੂਵਤ ਆਰਾਮ ਹੈ, ਰਿਸਾਲਾ ਦੇ ਪੈਰਾਂ ਦੀਆਂ ਤਲੀਆਂ ਚੁੰਮੀਆਂ,
نبوت نو ٹھڈک محسوس ہوئی رسالت دی اکھ کھلی سردار ملائکہ تے حسنا اندنا نے بتول دے بابے دی دید پئی فرمیدن جبرائیل داکا جبرائیل جڑے بول سکو بولے آئے کیویں آیا مولا اس بھیجیا اللہ اللہ پیا دے عرش پہ آ عرش پہ سارے بولے آئے عرش پہ آ عرش مولہ کر جا تیری جرات ہے تم نہ بولے سے قابو ہو باؤ میرے نال نہ بولے سے راتی خواب چی مل سا تیری زندگی دراز ہوئے اللہ پیا دے عرش پہ آ عرش مولہ کر جا سرور عالم فرمائیں کیوں جبرائیل میں جانا ہے تے مولا ہونا ہے پہلے تک کوئی نہیں آخر اس مولا تینوں وہ سمجھے اونو تو سمجھے ہاں میری سمجھ تو ہی باہر ہے تو ہی باہر ہے میں نے آخر سمجھ میرے محبوب نو لایا سرور کائنات فرمائیں کیڑی چیز دے وجنا ہے مولا براق تو کھوکھر براق جان دے ہو نا برق بجلی ڈھیر ساریاں اکٹھیاں بجلیاں براق تہاڈے نبی اٹھے نال این پائی جتی پا کے براق تے سوار ہو کے عرش اعظم تے چلے گئے پردہ وعدت دے کول محمد پہنچے ہائے اندروں آواز آئی ادنو منی حیاتی انہیں ہور قریبا ہور قریبا بھاؤ ہور قریبا جڑے علی والے حلالی موالی آئے بیٹھے ہو محمد قریب گئے پردے دے اندر ایک ہاتھ باہر آیا ہاتھ محمد نے ڈٹھا ہاتھ ہے اے ہاتھ آدن چھوڑ اتھے آیا اتھے آیا اے ہاتھ آیا جڑے علی والے حلالی موالی آئے بیٹھے تیری زندگی دراز ہوے اگو اے ہاتھ محمد حیران جس ذات صدی آئی محمد اس نے مخاطب ہوئے مسکرا کے گیا دینا دینا ہے حیران کر دیا مجھے تو نے دکھا کے جیو جیو مجھے تو نے دکھا کے کیا ہے تو نے جو اپنا بنا کے ظاہر کیا ہے تیرے جو اپنا بنا کے تیسا ہاتھ کی انگوشت میں چھلا علی کیا بات ہے کیا بات ہے تو سجیو علی کا ہے شمع سا کمر نہ جو میں تجلا علی کا ہے تواڈی زندگی دی مومن تانوں غازی رنگ لاو دو جملے مصاحب دے جڑے روان آئے ہو کہ اپنے وطن تے بہ کے بے وطناں نوں رو میں چٹی داڑی والے ہر رکھ حسین نو نہیں رو سکتی حیا علی اکھوں دی بے حیا اکھ نو کیا پتہ جو علی دی دھی کیویں لٹیندی رہی ہے ہائے کر چھڑیا ہے تیرا نوکر ہاں تیری کوکاں منظور ہو من جڑے نہیں روندے حسین دے کچھ نہیں لگ میں غریب سید دی دعا نے تڑیا ہنجو بتول دی بارگاہ چ منظور ہو من تیری حیاتی ہوئی ہے کرن والا تھوڑے غریباں دے غم میں چھائے کیتی تھی نا میری فطرت ہے میں ہر مومن نو دعا کرنا شام ہو گئی تسا نیڑے وجنا ہے زینب شام وجنا ہے کر چھڑیا تھوڑی زندگی ہو جے دا سینہ ڈکسیو بندہ ماتم نہ کر سی جے دے مذہب وچ ماتم جائز ہوے میں جو تیرا نوکر ہاں حیاتی ہو بھی تھوڑیاں سنیاں سنائیاں گلاں ایک جملہ رہائی دا سنے نا تیری حیاتی ہوئے درد چھائے کیتی گئی اور وعدہ کر رہے ہیں تو روندا رہے ہو پٹیندا رہے ہو پنڈا رہے ہو بے اولادا نو اولاد مل سی
ਮਕਰੂਜ਼ਾਂ ਦੇ ਕਰਜ਼ ਖਤਮ ਹੋ ਸਨ, ਬਿਮਾਰਾਂ ਨੂੰ ਸ਼ਫਾ ਮਿਲ ਸੀ। ਪਿੰਨੀ ਉਹ ਸਹੀ ਆਜ਼ਾਦੀ ਕੋਲ ਜਿਹਨੇ ਪੂਰੇ ਅਰਬ ਵਿੱਚ ਕਬਰ ਦੀ ਜਾ ਨਹੀਂ ਲਈ ਤੀ। ਯਾਰੇ ਤਾਂ ਬੱਚੇ ਰੋ ਪਏ, ਮੇਰਾ ਬੇਟਾ ਤੁਸੀਂ ਰੋਣਾ ਹੈ? ਜਿਸ ਵੇਲੇ ਤੁਸੀਂ ਬੱਚੇ ਰੋਂਦੇ ਹੋ ਨਾ, ਪਰਦੇ ਦੇ ਅੰਦਰ ਅਸਕਰ ਦੀ ਮਾਂ ਰੁਬਾਬ ਆਵਾਂਦੀ ਹੈ, ਆਪਣੀ ਖਾਲੀ ਝੋਲੀ ਦਰਵੇਦੀ ਆਦੀ, ਅੱਲਾਹ ਮੇਰੀ ਖਾਲੀ ਝੋਲੀ ਦਾ ਸਦਕਾ ਇਹਨਾਂ ਮੋਮਨਾਂ ਦੇ ਬੱਚਿਆਂ ਦੀ ਹਯਾਤੀ ਕਰ, ਜਿਹੜੇ ਮੇਰੀ ਸਕੀਨਾ ਦੇ ਦੂਰਾਂ ਨੂੰ ਰੋਵਣ ਆਏ ਬੈਠੇ। ਮੌਲਾ ਯਾਰ ਤੁਸੀਂ ਸਾਰਿਆਂ ਨੂੰ ਰੰਗ ਲਾਵੇ, ਮੇਰੀ ਦੁਆ ਇਹਨੇ ਸ਼ਰੀਫ ਅਜ਼ਾਦਾਰ ਬੈਠੇ ਹੋ, ਸਜਾਦ ਹੈ ਫੁੱਫੀ ਮੁਬਾਰਕ ਉਹ ਵੀ ਕੈਦ ਰਿਹਾ ਹੋ ਗਈ ਹੈ, ਹੈ ਕਰਿਆ ਹਯਾਤੀ ਉਹਨੇ ਅਲੀ ਦੀਦੀ ਦੀ ਆਵਾਜ਼ ਆਈ ਹੈ, ਹੁਣੇ ਨਾਲ ਰਿਹਾਈਆਂ ਦੇ ਹੁਕਮ ਸੁਣਾ ਦਿੱਤੇ ਨੇ, ਮੇਰਾ ਤਾਂ ਕੈਦ ਖਾਨੇ ਦੇ ਨਾਲ ਰੂਹ ਅਜਾ ਹੁਣ ਆ ਰਲਿਆ, ਹਯਾਤੀ ਉਹਨੇ, ਮੈਂ ਤਾਂ ਵਿਰਾ ਦੀ ਮੁਹੱਬਤ ਦੇ ਵੈਣ ਹੁਣ ਕਰਨੇ ਆਏ, ਤੇਰਾ ਨੌਕਰ ਹਾਂ, ਤੁਹਾਡੀਆਂ ਜ਼ਿੰਦਗੀਆਂ ਹੋਵੇ, ਹੁਸੈਨ ਦੀ ਅੰਮਾ ਤੁਹਾਨੂੰ ਬੜੀਆਂ ਇੱਜ਼ਤਾਂ ਦੇਵੇ, ਮੇਰੀ ਦੁਆ ਹੀ ਨੇ। ਸਜਾਦਾ ਤਾਂ ਪੁੱਪੀ ਮੇਰਾ ਹੁਕਮ ਨਹੀਂ ਹਾਕੇ, ਮੈਂ ਸ਼ਾਮ ਬਗੈਰਾ ਤੱਕ ਅਲੀ ਦੀ ਦੀਦੀ ਆਵਾਜ਼ ਹੀ, ਉਸਨੂੰ ਪਤਾ ਲੱਗ ਗਿਆ ਨਾ ਜੋ ਜ਼ੈਨਬ ਹੱਕ ਤੇ, ਬੜਾ ਦਾਨਾ ਮਜਮਾ ਮੇਰੇ ਸਾਹਮਣੇ ਬੈਠਾ ਹੈ। ਸਜਾਦਾ ਤਾਂ ਪੁੱਪੀ ਉਹਨੂੰ ਅੱਗੇ ਹੀ ਪਤਾ, ਤੁਸੀਂ ਹੱਕ ਤੇ ਹੋ, ਤੂੰ ਅਲੀ ਦੀ ਹੈ, ਤੂੰ ਮੋਸਨਾ ਇਸਲਾਮ ਹੈ, ਤੂੰ ਫਾਤਿਹਾ ਹੈ ਸ਼ਾਮ ਹੈ, ਹਯਾਤੀ ਹੋ ਵੀ ਰੋ ਕੇ ਦੀ ਪਤਾ ਹੀ ਨਾ, ਮੈਂ ਫਾਤਿਹਾ ਇਮਾਮ ਹੋ, ਇਨਸਾਫ ਕੀਤਾ ਹੀ, ਹਾਂ ਪੁੱਪੀ ਤੁਸੀਂ ਫਾਤਿਹ ਹੋ। ਸਜਾਦ ਜਿਹੜੇ ਫਾਤਿਹ ਹੋ ਉਹਨੂੰ ਆਪਣੀਆਂ ਸ਼ਰਤਾਂ ਮਨਾਉਂਦੇ ਨੇ, ਤੇਰੀ ਜ਼ਿੰਦਗੀ ਹੋਵੇ ਉਸ ਬਗੈਰਤ ਨੂੰ ਅੰਜਾ ਕੇ, ਮੇਰੀ ਫੁੱਫੀ ਫਾਤਿਹਾ ਸ਼ਾਮ ਪਈਆ ਦੀਏ, ਸਾਡੀਆਂ ਚਾਰ ਸ਼ਰਤਾਂ ਮਨਜ਼ੂਰ ਕਰ ਤਾਂ ਸਾਨੂੰ ਰਿਹਾਈ ਦੇ, ਵਰਨਾ ਤੇਰੀ ਸ਼ਾਮ ਨਾਲ ਮੇਰਾ ਮਿਜ਼ਾਜ ਹੁਣ ਆ ਰਲਿਆ, ਤੁਹਾਡੀ ਜ਼ਿੰਦਗੀ ਹੋਵੇ ਹੈ ਕਰਕੇ ਰੋਮਨ ਨੌਕਰਾ ਮੇਰਾ ਬੇਟਾ, ਤੇਰੀ ਹਯਾਤੀ ਹੋਵੇ। ਕਿਹੜੀ ਕਿਹੜੀ ਸ਼ਰਤ? ਪਹਿਲੀ ਸ਼ਰਤ ਸਰ ਸ਼ੋਦਾ ਦੇ, ਦੂਈ ਸ਼ਰਤ ਲੁੱਟ ਕਰ ਬਲਾ ਦਾ ਸਮਾਨ, ਤ੍ਰੀ ਸ਼ਰਤ ਰਾਏ ਮਹਮਲ, ਚੌਥੀ ਸ਼ਰਤ ਬਸ਼ੀਰ ਪੁੱਜ ਜ਼ਲਮ ਦਾ ਮਹਾਰੀ। ਸ਼ਰੀਫ ਅਜ਼ਾਦਾਰ ਬੈਠੇ ਹੋ ਨਾ ਕਰੇਂ ਦਾ ਸਾਰੀਆਂ ਗੱਲਾਂ, ਹੋਰ ਕੋਈ ਜ਼ਾਕਿਰ ਮੇਰੇ ਬਾਅਦ ਆਉਂਦਾ ਫਿਰ ਮੈਂ ਪੂਰਾ ਮਜ਼ਮੂਨ ਪੜ੍ਹਾਂ। ਹੁਸੈਨ ਦੀ ਕਸਮ ਸਟੇਜ ਹੁਸੈਨ ਦੇ ਖਿਲਾ ਮੇਰਾ ਭਰਾ ਹੈ ਸਕ, ਤੁਹਾਡੀ ਹਯਾਤੀ ਹੋਵੇ, ਹਾਲ ਹੋਏ ਅੱਲਾ ਰੋਕਿਆ ਦੇ ਪੁੱਪੀ ਤੇ ਮੈਂ ਲੁੱਟ ਕਰ ਬਲਾ ਦੇ ਸਮਾਨ ਚ ਕੇ ਮੰਗਾ। ਅਲੀ ਦੀ ਦੀਦੀ ਆਵਾਜ਼ ਹੀ, ਸਭ ਤੋਂ ਪਹਿਲੇ ਮੰਗੇ ਪਿਓ ਦੀ ਅੰਗੇ ਅੱਲਾ, ਹਾਏ ਕਰਿਆ ਹੈ ਤੁਹਾਡੀ ਹਯਾਤੀ ਹੋਵੇ, ਜਿਹਦਾ ਸੀਨਾ ਡੁੱਕ ਸੀ ਉਹ ਬੰਦਾ ਮਾਤਮ ਨਾ ਕਰ ਸੀ, ਨੌਕਰ ਤੁਹਾਡਾ ਖਾਦਮ ਆ, ਹਯਾਤੀ ਉਹਨੇ ਨੌਕਰ ਆ। ਮੁਨੀਰ ਖਾਨ ਪਿਓ ਦੀ ਅੰਗਲ ਵੱਤ ਮੰਗੇ, ਉਸ ਅੰਗਲ ਦੇ ਨਾਲ ਮੁੰਦਰੀ ਆਈ ਤੇਰੇ ਬਾਬੇ ਦੀ, ਠੀਕ ਹੈ। ਵੱਤ ਮੰਗੇ ਪਿਓ ਦੀ ਪੱਗ, ਵੱਤ ਮੰਗੇ ਪਿਓ ਦਾ ਕਮਰਬੰਦ, ਸਜਾਦ ਵੱਤ ਮੰਗੇ ਸਾਡੀਆਂ ਚਾਦਰਾਂ, ਬੇਵਾ ਭੈਣ ਦਾ ਦਾਜ, ਸਕੀਨਾ ਦੇ ਦੁਰ, ਅਸਗਰ ਦੇ ਚੋਲੇ, ਅਕਬਰ ਦਾ ਗਾਨਾ, ਕਾਸਿਮ ਦਾ ਸੇਰਾ, ਵਾਹ ਵਾਹ ਤੁਸੀਂ ਤਾਂ ਜੋੜਾ ਹੋ, ਤੁਹਾਡੀ ਹਯਾਤੀ ਹੋਵੇ, ਮੂੰਹ ਤੇ ਮਾਤਮ ਕਰਨ ਵਾਲਾ ਜ਼ਿੰਦਗੀ ਦਾ ਰਾਜ਼ ਹੋਵੀ। ਬੈਠਾ ਹੈ ਉੱਠਿਆ ਚੁੱਪ ਕਰਕੇ ਟੁਰ ਪਿਆ ਆ, ਕਮੀਨਾ ਮੇਰੀ ਫੁੱਫੀ ਫਾਤਿਹਾ ਸ਼ਾਮ ਪਈਆ ਦੀਏ, ਸਾਡੀਆਂ ਚਾਰ ਸ਼ਰਤਾਂ ਮਨਜ਼ੂਰ ਕਰੀਨਾ, ਜਵਾਨਾਂ ਤੂੰ ਡਰਦਾ ਪਿਆ ਐ ਤਾਂ ਸਾਨੂੰ ਰਿਹਾਈ ਦੇ। ਆਦਾ ਸਜਾਦ ਕਿਹੜੀ ਕਿਹੜੀ ਸ਼ਰਤ? ਪਹਿਲੀ ਸ਼ਰਤ ਬਸ਼ੀਰ ਪੁੱਜ ਜ਼ਲਮ ਦਾ ਮਹਾਰੀ ਆਦਾ ਦੇਣਾ, ਮੈਂ ਇੱਧਰ ਵੇਖੀ ਦੇ ਪਿਆ ਵੇਖਣਾ ਹੈ। ਦੂਈ ਸ਼ਰਤ ਰਾਏ ਮਾਮਲ, ਹਮੁਰਾਦ ਸ਼ਾਹ ਲਿਓ, ਤ੍ਰੀ ਮਾਮਲਾਂ ਦਾ ਨਾਮ ਆਇਆ ਹੈ, ਇਹ ਬੇਗੈਰਤ ਕੁਰਸੀ ਤੋਂ ਉੱਠਿਆ ਹੈ। ਸਜਾਦ ਦੀ ਅੱਖ 'ਚ ਅੱਖ ਪਾਈ, ਵੇਖਿਆ ਦਾ ਲਾਏ 53 ਆਇਆ, ਮੰਗਦਾ ਤਰਾਏ ਆ, ਹਯਾਤੀ ਉਹਨੇ ਤੁਹਾਨੂੰ ਗਾਜ਼ੀ ਰੱਖ ਲਾਵੇ, ਜੀ ਮੇਰਾ ਬੇਟਾ ਤੇਰਾ ਨੌਕਰ ਆ। ਸਜਾਦ ਦਾ ਬੇਗੈਰਾ ਤੂੰ ਜਾੜ ਕੇ ਤਾਨੇ ਮਰੇ ਨਾ, ਮੇਰੀ ਕਿਹੜੀ ਸ਼ਾਇ ਬੱਚੀ ਹੈ, ਮੇਰੀ ਬਚਾਈ ਕਿਹੜੀ ਸ਼ਾਇ, ਹੌਸਲਾ ਮੇਰਾ ਬੇਟਾ ਤੇਰੀ ਹਯਾਤੀ ਹੋਵੇ। ਤ੍ਰੀ ਸ਼ਰਤ ਲੁੱਟ ਕਰ ਬਲਾ ਦਾ ਸਮਾਨ, ਛੋੜ ਦਿੱਤੀਆਂ ਗੱਲਾਂ। ਚੌਥੀ ਸ਼ਰਤ ਸਰ ਸ਼ੋਹਦਾ ਦੇ ਹਯਾਤੀ ਹੋਵੀ। ਮੁਕੱਦਮੀਨ ਲੋਕ ਪੜ੍ਹਦੇ ਹਨ, ਖਸੂਸਨ ਮੇਰੇ ਦਾਦੇ ਹਸਨ ਸ਼ੌਹਰੀ ਪੜ੍ਹਦੇ ਹਨ, ਕਹਿੰਦੇ ਸਾਰੇ ਸਰ ਦੇ ਸਾਂ, ਲੇਕਿਨ ਸੁਣਦਾ ਰਹਿਣਾ ਭੈਣ ਅਤੇ ਬਿਰਾ ਦੀ ਵੱਡੀ ਮੁਹੱਬਤ। ਹੁਸੈਨ ਦਾ ਸਰ ਕਰੇ ਸਾਂ ਸੰਦੂਕ 'ਚ ਬੰਦ, ਭੈਣ ਸੱਦੇ ਬਿਰਾ ਲਗਾ ਵੰਜੇ ਤਾਂ ਦੇ ਸਵਰ ਨਾ ਕੋਈ ਨਾ। ਮੌਲਾ ਇਸ ਨੂੰ ਹਯਾਤੀਆਂ ਵਾਲਾ ਬੱਚੜਾ ਦੇਵੇ ਸਜਾਦ ਨੂੰ, ਹੈ ਦੁਰਾਲੀ ਸਹੀ ਆਜ਼ਾਦੀ ਦਾ ਸਦਕਾ ਤੁਹਾਡੀ ਹਯਾਤੀ ਹੋਵੇ, ਸ਼ਾਲਾ ਤੁਸੀਂ ਵਸਦੇ ਰਹੋ। ਅੱਲਾ ਜਾਣਦਾ ਸਜਾਦ ਦਾ ਠਹਿਰ, ਮੈਂ ਫੁੱਫੀ ਤੋਂ ਪੁੱਛ ਲਵਾਂ ਹਾਲ ਹੋਏ ਅੱਲਾ। ਸਜਾਦ ਤੁਰਿਆ ਆ ਕੇ ਡਿੱਠਸ ਜ਼ਿੰਦਾ ਉਹਨੇ ਚ ਇਸਤਕਲਾਲ ਦੀ ਖਾਲਿਕ ਸਹੀ ਆਜ਼ਾਦੀ, ਸਬਰ ਦੀ ਪਰਵਰਦਿਗਾਰ ਮਸਤੂਰ, ਮਲਕ ਤਹਾਰਤ
ਮਰੀਮ ਕਰਬਲਾ ਮਿੱਟੀ ਤੇ ਇੰਜ ਬੈਠੀ ਆਈ ਜਿਵੇਂ ਨਮਾਜ਼ੀ ਤਸ਼ਹੁਦ ਤੇ ਬਾਂਦਾ ਹੈ। ਤੁਹਾਡਾ ਨੌਕਰ ਆ ਸਜਾਦ ਰੋ ਰੋ ਕੇ ਕਹਿੰਦਾ ਫੁੱਫੀ ਫੁੱਫੀ, ਅਲੀ ਦੀਦੀ ਦੀ ਆਵਾਜ਼ ਆਈ ਜਿਵੇਂ ਸਜਾਦ ਤੇਰੀ ਹਜੇ ਹੱਥੀ ਹੋਵੇ ਫੁੱਫੀ। ਉਹ ਆਖਰੀ ਵੇਲੇ ਮੌਜਾ ਤਲਬ ਕਰਨ ਦਾ ਸਜਾਦ ਕਿਆ ਮੌਜਾ ਆਦਾ ਸਾਰੇ ਸਰ ਦੇ ਸਾਂ, ਲੇਕਿਨ ਸੁਣਦਾ ਰਹਿਣਾ ਭੈਣ ਤੇ ਬਿਰਾ ਦੀ ਵੱਡੀ ਮੁਹੱਬਤ। ਹੁਸੈਨ ਦਾ ਸਰ ਕਰੇ ਸਾ ਸਦੂਕ ਚ ਬੰਦ, ਭੈਣ ਸੱਦੇ ਬਿਰਾ ਲਗਾ ਵੰਜੇ ਤਾਂ ਦੇ ਸਬਰ ਨਾ ਕੋਈ ਨਾ। ਅਲੀ ਦੀ ਦੀਦੀ ਆਵਾਜ਼ ਹੀ ਸਜਾਦ ਮਤ ਵਾਦਾ ਕਰ ਆਏ ਆਦਾ ਨਹੀਂ ਫੁੱਫੀ ਮੈਂ ਤੁਹਾਡੇ ਕੋਲ ਪੁੱਛਣ ਆਇਆ। ਮਸਤੂਰ ਦੀ ਆਵਾਜ਼ ਹੀ ਸਜਾਦ ਇਨਸਾਫ ਕਰ, ਮੈਂ ਵਤਨ ਛੋੜਿਆ ਹੁਸੈਨ ਦੇ ਸਾਂਗੇ ਹਾਏ ਕਰ ਛੁੜਿਆ ਤੇਰੀ ਜ਼ਿੰਦਗੀ ਨਾਰਾਜ਼ ਹੋਵੇ। ਮੈਂ ਵਤਨ ਤੇ ਜੀ ਨੌਕਰ ਹਾਂ, ਵਤਨ ਤੇ ਦੋਵੇਂ ਧੀਆਂ ਰੋਂਦੀਆਂ ਛੋੜ ਕੇ ਟੁੱਟੀਆਂ ਬਿਰਾ ਦੇ ਸਾਂਗੇ। ਮੈਂ ਪੁੱਤਰ ਮਰਾਇਣ ਬਿਰਾ ਦੇ ਸਾਂਗੇ, ਮੈਂ ਚਾਦਰ ਲੁਟਾਈਏ ਬਿਰਾ ਦੇ ਸਾਂਗੇ, ਮੈਂ ਕੜੀਆਂ ਪਾਈਆਂ ਬਿਰਾ ਦੇ ਸਾਂਗੇ, ਮੈਂ ਕੈਦ ਨਿਭਾਈਏ ਬਿਰਾ ਦੇ ਸਾਂਗੇ। ਇਹ ਤਾਂ ਨਾ ਬਿਰਾ ਦਾ ਸਰ, ਮੈਂ ਅਲੀ ਦੀ ਧੀ, ਅਗਰ ਮੈਂ ਜ਼ੈਨਬ ਸੱਦਾ ਸ਼ਾਮ ਹੀ ਮਦੀਨੇ ਤਾਈ ਟੁੱਟਦੀ ਆਵੇ। ਹਾਏ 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 ਕਿਆ ਬਾਤ ਹੈ ਤੁਹਾਡੀ ਯਾਰ, ਤੁਸੀਂ ਹੱਕ ਅਦਾ ਕਰ ਦਿੱਤਾ ਹੈ। ਲਗੇ ਮੈਂ ਨੌਕਰ ਹਾਂ, ਉਸ ਬਗੈਰਤ ਨੂੰ ਮੰਜਾ ਅਕਸਰ ਸੰਦੂਕ ਵਿੱਚ ਬੰਦ ਕਰ ਦੇਵੇ, ਮਨਾਦੀ ਫਿਰਾ ਦੇਵੇ, ਆਪਣੀਆਂ ਵਸਤੀਆਂ ਔਰਤਾਂ ਨੂੰ ਮਕਾਨਾਂ ਦੀਆਂ ਛੱਤਾਂ 'ਤੇ ਚੜਾ ਦੇਵੇ। ਮੈਂ ਬਿਰਾ ਨੂੰ ਸਦੈਨੀ ਹਾਂ, ਸ਼ਾਮ ਦੀਆਂ ਵਸਤੀਆਂ ਵੇਖਣ ਕਦੀ ਜ਼ੈਨਬ ਵੀ ਵਸਦੀ ਆਈ ਹੈ। 18 ਬਿਰਾਵਾਂ ਦੀ ਭੈਣ ਆਈ ਮੇਰੇ ਘਰ, 18 ਈਦਾਂ ਦੀਆਂ, ਮੇਰਾ ਰਿਹਾ ਜੂ ਕੋਈ ਨਾ ਹਯਾਤੀ ਉਹਨੇ। ਉਹ ਯਾਰ ਤੁਹਾਡੀ ਜ਼ਿੰਦਗੀ ਦਾ ਰਾਜ਼, ਤੇਰਾ ਨੌਕਰ ਹਾਂ, ਤੇਰੀ ਜਵਾਨੀ ਸਲਾਮਤ ਰਹੇ। ਅੱਲਾ ਜਾਂਦਾ ਸਜਾਦ ਆਇਆ ਕਮੀਨਾ, ਸਰ ਸਦੂਕ ਬੰਦ ਕਰ, ਮਨਾਦੀ ਫਿਰਾ। ਪੂਰੀ ਸ਼ਾਮ 'ਚ ਮਨਾਦੀ ਹੋ ਗਈ, ਔਰਤਾਂ ਮਕਾਨਾਂ ਦੀਆਂ ਛੱਤਾਂ 'ਤੇ ਸਵਾਰ ਹੋ ਗਈਆਂ। ਇੱਕ ਬਈ ਦਰਵੇ ਕਹਿੰਦੀਆਂ ਭੈਣ ਤੇ ਬਿਰਾ ਦਾ ਇਮਤਿਹਾਨ ਹੈ, ਮਦੀਨੇ ਵਾਲੀ ਭੈਣ ਸੱਦਣਾ ਹੈ, ਕਰਬਲਾ ਦੇ ਗਰੀਬ ਬਿਰਾ ਵੱਜਣਾ ਹੈ। ਹਾਏ ਭਾਈ ਕਿਆ ਬਾਤ ਹੈ ਤੁਹਾਡੀ, ਤੁਹਾਨੂੰ ਗਾਜ਼ੀ ਰੰਗ ਲਾਵੇ। ਅੱਲਾ ਜਾਂਦੇ ਇਸ ਬਗੈਰਾ ਤਾਂ ਕਿ ਮੰਜੋ ਸ਼ਬੀਰ ਦਾ ਸਰ ਲਾਇਆ। ਉਹ ਬਾਜ਼ ਮੁਅਰਖੀਨ ਨੇ ਲਿਖਿਆ ਹੈ, ਜਿਸ ਮੁਹੱਲੇ 'ਚ ਬੇਗੈਰਤ ਰਹਿੰਦਾ ਉੱਥੇ ਮਜ਼ਲੂਮ ਦਾ ਸਰ ਰੱਖਦਾ। ਸਿਪਾਹੀਆਂ ਨੇ ਸਰ ਚਾਇਆ ਨੇ, ਤਸ਼ਤ 'ਚ ਪਾਇਆ ਨੇ, ਉੱਤੋਂ ਰੁਮਾਲ ਦਿੱਤੀ ਜਾਂਦੇ, ਟੁਰਦੇ ਜਾਂਦੇ, ਰੋਂਦੇ ਜਾਂਦੇ, ਆਦੇ ਆਉਂਦੇ ਹੁਸੈਨ ਹੁਸੈਨ ਆਮਣਾਈਆ ਤਾਂ ਆਪ ਆਵੇਂ ਆ, ਅਮਨ ਦੀਆਂ ਪੱਲੀਆਂ ਜ਼ਹਰਾ ਦੀਆਂ ਧੀਆਂ ਨੂੰ ਕਿਉਂ ਆਉਂਦਾ। ਵਾਹ ਭਾਈ ਵਾਹ, ਤੇਰੀ ਹਯਾਤੀ ਹੋਵੇ, ਜੰਗਲਾਂ 'ਚ ਕਿਉਂ ਰੁਲੇ ਹੋਈ? ਇਹ ਕੋਈ ਜੰਗਲਾਂ 'ਚ ਰੁਲਣ ਦੇ ਡਾ ਦੀਆਂ? ਇੰਨੀਆਂ ਦੋ ਗਲੀਆਂ ਦੇ ਮੋੜ ਭਵਨ ਜਵਾਜ਼ ਏ ਸਿਪਾਹੀਓ, ਬਾਈ ਕੇ ਵੇਖਣ ਦੋ ਔਰਤਾਂ ਮਕਾਨ ਦੀ ਛੱਤ 'ਤੇ ਕਿ ਲਈ ਵੈਂਦਾ ਦਿਨ ਹੁਸੈਨ ਮਜ਼ਲੂਮ ਦਾ ਸਰ ਰਹੇ। ਹਾਏ ਅਦਨ ਇਸ ਗਰੀਬ ਦਾ ਨਾਂ, ਇਹਨੇ ਇੱਕ ਮਿੰਟ ਰੁੱਕ ਵਜੋਂ ਇਹ ਰੁੱਕ ਹੈ, ਔਰਤਾਂ ਮਕਾਨ ਦੀ ਛੱਤ ਤੋਂ ਲੱਥੀਆਂ, ਸਰਾਂ ਤੋਂ ਚਾਦਰਾਂ ਲਾਈਆਂ ਨੇ, ਗੱਲ ਚਾਦਰਾਂ ਪਾਈਆਂ ਨੇ, ਹਯਾਤੀ ਉਹਨੇ ਹੋਈ ਯਾਰ ਤੁਹਾਡੀ। ਅੱਲਾ ਜਾਣਦਾ ਆਦੀਆਂ ਨੇ ਸਰ ਇੱਕ ਮਿੰਟ ਲੈ ਕੇ ਖਲੋਤੇ ਰਹੋ, ਅਸਾਂ ਮੰਗੀਏ ਤੁਸੀਂ ਸਾਨੂੰ ਨਹੀਂ ਦੇਵਣਾ, ਜ਼ਾਲਿਮ ਬਾਦਸ਼ਾਹ ਹੈ। ਅੱਲਾ ਜਾਣਦਾ ਖਲੋ ਰਹਿਣ, ਤੇਰੀ ਹਯਾਤੀ ਹੋਵੇ, ਦਰਦ 'ਚ ਕੂਕ ਮਾਰੀ ਗਈ। ਉੱਤੋਂ ਰੁਮਾਲ ਹਟਾਇਆ ਨੇ, ਹੱਥ ਜੋੜੇ ਨੇ, ਆਦੀਆਂ ਹੁਸੈਨ ਹੁਸੈਨ, ਮਦੀਨੇ ਵਾਲਾ ਹੁਸੈਨ ਤੂੰ ਹੈ, ਅਕਬਰ ਦਾ ਬਾਬਾ ਤੂੰ ਹੈ, ਜ਼ੈਨਬ ਦਾ ਵੀਰ ਤੂੰ ਹੈ, ਜ਼ਹਰਾ ਦਾ ਲਾਲ ਤੂੰ ਹੈ, ਜਿਬਰਾਈਲ ਦੇ ਪਰਾਂ ਤੇ ਸੰਮਣ ਦਾ ਆਦਿ ਤੂੰ ਹੈ, ਮੋਹਰੇ ਨਬੂਵਤ ਤੇ ਸਵਾਰ ਹੋਣ ਵਾਲਾ ਤੂੰ ਹੈ, ਸੈਯਦ ਲਾ ਭੱਲਣ ਹਾ ਉਹ ਗਰੀਬ ਹੁਸੈਨ ਮੈਂ ਹਾਂ। ਵਸਦੇ ਰਹੋ ਯਾਰ ਤੁਹਾਡੀ ਹਯਾਤੀ ਹੋਵੇ। ਆਦੀ ਲਜਪਾਲ ਸੁਣੀ ਨਾ ਪਿੰਦੀਆਂ ਜੇ ਖਾਲੀ ਨਾ ਵਲਾਵੇਂ, ਸੈਯਦ ਲਾ ਭੱਲਣ ਸੋਚ ਕੇ ਪਿੰਨਿਆ ਹੈ, ਪਰਦੇਸ ਦਾ ਮਾਮਲਾ ਹੈ, ਭੈਣਾਂ ਨਾਲ ਧੜ ਕਰਬਲਾ ਹੈ, ਸਰ ਸ਼ਾਮ ਹੈ, ਅੱਜ ਵਤਨ ਹੋਵੇ ਆ ਸਵਾਲ ਕਰੋ ਆ ਦੁਨੀਆ ਵੇਖਿਆ, ਕਿਸੇ ਸਵਾਲੀ ਸਵਾਲ ਕੀਤਾ, ਕਿਸੇ ਲਜਪਾਲ ਅਤਾ ਕੀਤਾ, ਆਦੀਆਂ ਮੌਲਾ ਤੇਰੀ ਜ਼ਾਤ ਦਾ ਦਿੱਤੋ ਹੈ ਬੜਾ ਕੁਛ, ਹੋਰ ਕੁਝ ਨਾ ਪਿੰਨੀਆਂ ਹੀ ਕੁਝ ਪੁੱਛਣੀਆਂ, ਸ਼ਾਮ ਵਿੱਚ ਕਿਤਨੀਆਂ ਭੈਣਾਂ ਨਾਲ ਨਹੀਂ ਹਾਲ, ਸ਼ਾਬਾਸ਼ ਤੁਹਾਡੀ ਜ਼ਿੰਦਗੀ ਦਾ ਰਾਜ਼ ਹੋਵੇ। ਸੈਯਦ ਲਾ ਭੱਲਣ ਮੇਰੇ ਨਾਲ ਮੇਰੀਆਂ ਤਰਾਏ ਭੈਣਾਂ ਨੇ, ਕਿਹ ਨਾਂ ਨੇ, ਵੱਡੀ ਦਾ ਨਾਂ ਜ਼ੈਨਬ ਆਲੀਆ, ਉਸ ਤੋਂ ਛੋਟੀ ਦਾ ਨਾਂ ਉਮੇ ਕੁਲਸੂਮ, ਉਹਨਾਂ ਦੋ ਤੋਂ ਮੈਂ ਢੇਰ ਪਿਆਰੀ ਅੱਬਾਸ ਦੀ ਭੈਣ ਰੁਕਈਆ। ਭਾਈ ਕਿਆ ਬਾਤ ਹੈ ਤੁਹਾਡੀ, ਧੀਆਂ ਕਿਤਨੀਆਂ ਨਾ ਲੈਣੀ, ਦੋ ਇੱਕ ਦੁਨੀਆ ਤੋਂ ਟੁਰ ਗਈ, ਇੱਕ ਦਾਜ ਲੁਠਾਈ ਵਧੀ ਹੈ ਯਾਰ। ਤਾਂ ਬੱਚੇ ਰੋ ਪੈਣ, ਸੱਜਾਦ ਬੜੀ ਮਨਜ਼ੂਰੀ ਵਾਲੀ ਮਜਲਸ ਹੈ, ਤੇਰੀ ਹਯਾਤੀ ਹੋਵੇ, ਹਰਮ ਕਿਤਨੇ ਨਾ ਲੈਣੀ, ਦੋ ਅਕਬਰ ਦੀ ਮਾਂ ਅਸਗਰ ਦੀ ਮਾਂ, ਰੁਬਾਬ ਅਤੇ ਲੈਲਾ ਹੱਥ ਜੋੜੇ ਨੇ, ਅਦਨੀਓ ਕੁਝ ਪੁੰਨੀਆਂ ਹੈ, ਰੁਬਾਬ ਸੱਦੀ, ਲੈਲਾ ਸੱਦੀ, ਕਲਸੂਮ ਸੱਦੀ, ਰੁਕਈਆ ਸੱਦੀ, ਧੀ ਕੁਬਰਾ ਸੱਦੀ, ਚਿੱਟੇ ਵਾਲਾਂ ਲਈ ਦਾਈ ਫਿਜ਼ਾ ਸੱਦੀ, ਵੰਜੇ ਜਾਂ ਨਾ ਵੰਜੇ ਤੇਰੀ ਮਰਜ਼ੀ। ਅਤੇ ਜਿਸ ਭੈਣ ਦਾ ਨਾਂ ਮਸ਼ਹੂਰ ਹੋ ਗਿਆ ਨਾ ਸ਼ਾਮ 'ਚ, ਉਮਲ ਮਸਾਹਿਬ ਆਏ,
ਕਿਆ ਬਾਤ ਹੈ ਤੁਹਾਡੀ ਯਾਰ, ਤੁਸੀਂ ਤਾਂ ਜੋੜ ਆਇਓ। ਜਦੋਂ ਉਹ ਬਹਿਣ ਸੱਦੀ ਜ਼ਰੂਰ ਲੱਗੇ ਮੰਨੇ, ਦੁਸ਼ਮਣ ਜ਼ਮਾਨਾ ਹੀ ਬਹਿਣ ਨੂੰ ਸ਼ਰਮਸਾਰ ਨਾ ਕਰੇ। ਹਯਾਤੀ ਉਹ ਤੇਰਾ ਨੌਕਰ ਆ, ਅੱਲਾ ਜਾਣਦਾ ਸੱਯਦਾ ਤਾਂ ਗਬਰੀਓ ਨਹੀਂ, ਉਹਦੇ ਸੱਦਣ ਦੀ ਦੇਰ ਏ, ਮੇਰੇ ਵੰਜਣ ਦੀ ਦੇਰ ਖਾਈ ਨਹੀਂ। ਵਾਹ ਬਾਈ ਵਾਹ, ਤੁਸੀਂ ਜੀਓ ਪਏ, ਮੈਂ ਜੋ ਤੇਰਾ ਨੌਕਰ ਹਾਂ। ਅੱਲਾ ਜਾਣਦਾ ਸਾਰਾ ਇਹ ਸੰਦੂਕ ਬੰਦ ਹੋ ਗਿਆ, ਇਸ ਬਗੈਰ ਤੱਕ ਸੱਜਾਦ ਫੁੱਫੀ ਨੂੰ ਆਖ ਬਿਰਾ ਨੂੰ ਸੱਦੇ, ਤੇਰੀ ਹਯਾਤੀ ਹੋਵੇ। ਸੱਜਾਦ ਆਇਆ, ਫੁੱਫੀ ਫੁੱਫੀ, ਅਲੀ ਦੀਦੀ ਦੀ ਆਵਾਜ਼ ਜੀਵੇ ਆਬੇਦ। ਫੁੱਫੀ ਬਿਰਾ ਦਾ ਸਰ ਸੰਦੂਕ ਬੰਦ ਹੋ ਗਏ, ਬਿਰਾ ਨੂੰ ਸੱਦ। ਬਾਬੇ ਰਿਆ ਦੇ ਅੰਤਲੀਆਂ ਟੇਕ ਕੇ ਉੱਠੀ, ਮਿਲਣ ਲੱਗੀ ਹੈ, ਨਹੀਂ ਉੱਠੀ ਸਕੀ, ਆ ਕਮਜ਼ੋਰ ਹੋ ਗਈ ਆਈ ਨਾ ਅਲੀ ਦੀਦੀ, ਤੁਹਾਡਾ ਨੌਕਰ ਆ। ਫਿਜ਼ਾ ਸਹਾਰਾ ਦਿੱਤਾ, ਮੁਸ਼ਕਿਲ ਦੇ ਨਾਲ ਉੱਠੀਏ, ਸਜਿਓ ਇਸ਼ਾਰਾ ਕੀਤਾ ਸਕਲ ਸੁਣ ਉੱਠੀਏ, ਖੱਬਿਓ ਇਸ਼ਾਰਾ ਕੀਤਾ ਸੁਮਰੂ ਕਹੀਆ ਉੱਠੀਏ। ਤਰਿਆ ਭੈਣਾ ਸਰ ਦੀਵਾਲ ਖੋਲਣ, ਬੁੱਕ ਬੁੱਕ ਮਿੱਟੀ ਦਾ ਭਰਿਆ ਨੇ ਸਾਰੇ 'ਚ ਪਾਇਆ ਨੇ, ਸ਼ਾਮ ਨੂੰ ਜ਼ਲਜ਼ਲਾ ਆਇਆ ਹੈ। ਸਜਾਦਾ ਤਾਂ ਪੁੱਪੀ ਇੱਕ ਮਿੰਟ ਰੋਕੂ, ਮੈਨੂੰ ਦੁਸ਼ਮਣ ਤੇ ਜ਼ਾਲਿਮ ਦੇ ਦਰਬਾਰ 'ਚ ਪੜਨ ਦੇ, ਬਤ ਬਿਰਾ ਨੂੰ ਸੱਦ ਮਾਰੇ ਹਯਾਤੀ ਉਹਨੇ ਯਾਰ। ਅੱਲਾ ਜਾਣਦਾ ਬਾਬਰੀ ਆਦਿ ਫਿਜ਼ਾ ਖਲੀ ਆਈ ਜ਼ਿੰਦਾਨ ਦੇ ਦਰਵਾਜ਼ੇ ਤੇ, ਸੱਜਾਦ ਪਹੁੰਚੇ ਦਰਬਾਰ ਦੇ ਦਰਵਾਜ਼ੇ ਤੇ। ਫਿਜ਼ਾ ਦੇਲੀ ਦੀਦੀ ਬਤਰੀਆ ਦਰਬਾਰ ਚੱਪੜ ਗਏ, ਤਰਿਆ ਭੈਣਾਂ ਉਹਦਾ ਹੀ ਭਾਈ ਵਧਾਈਆਂ ਜਿਹਦੇ ਹੁਸੈਨ ਦਾ ਸਾਰਾ ਹਕਲ ਮਾਰ ਗਿਆ ਦੀਏ ਰੱਲੇ ਆਇਆ ਸੇ ਕੱਲੀ ਪਈ ਵੈਨੀਆ। ਅੱਲਾ ਜਾਣਦਾ ਤਾਲਾ ਤੁੱਟੇ ਸਰ ਪਰਵਾਜ਼ ਕੀਤਾ ਹੈ, ਹਾ ਸਰ ਨੌਕਰਾਂ ਨੌਕਰਾਂ ਹੱਥ ਨਾ ਜੋੜ, ਸਰ ਦਰਬਾਰ ਦਰ ਵੰਜਣ ਲੱਗੇ, ਔਰਤਾਂ ਚਾਦਰਾਂ ਦੇ ਇਸ਼ਾਰੇ ਕਰਨੇ ਸ਼ੁਰੂ ਕੀਤੇ, ਰੋ ਰੋ ਗਿਆ ਦੀਆਂ ਵੇ ਉਜੜੀ ਭੈਣ ਦਾ ਫਿਰਾ, ਵੇ ਪਰਦੇਸਣ ਭੈਣ ਦਾ ਫਿਰਾ, ਭੈਣ ਤਾਂ ਜ਼ਿੰਦਾਨ 'ਚ ਬੈਠੀ ਆਈ, ਨੌਕਰਾਂ ਤੁਹਾਡਾ ਨੌਕਰ। ਸੱਯਦਾ ਦੇ ਮਾਈਆਂ ਮੈਨੂੰ ਮਜਬੂਰ ਨਾ ਕਰੋ, ਦੁਸ਼ਮਣ ਦਾ ਦਰਬਾਰ ਏ, ਮੇਰੇ ਦੋਵੇਂ ਪੁੱਤਰ ਇਕੱਲੇ ਬੈਠੇ। ਹਯਾਤੀ ਉਹ ਵੀ ਸ਼ਬੀਰ ਦੇ ਸਰ ਨੇ ਦਰਬਾਰ 'ਤੇ ਚੱਕਰ ਲਾਉਣਾ ਸ਼ੁਰੂ ਕੀਤਾ ਹੈ, ਕੋਈ ਬੇਗੈਰਾ ਤਾਜ਼ੀਮ ਵਾਸਤੇ ਨਹੀਂ ਉੱਠਿਆ, ਜਿਵੇਂ ਪਿਓ ਪੁੱਤਰ ਬੈਠੇ ਆਏ ਕੜੀਆਂ 'ਤੇ ਮੱਥਾ ਰੱਖ। ਸਜਾਦਾ ਦੇ ਬਾਬਾ ਕੈਦੀ ਬਚੜੇ ਦਾ ਸਲਾਮ ਵੀ, ਮੈਂ ਤੁਹਾਡਾ ਨੌਕਰ ਹਾਂ। ਵਤ ਬਾਕਿਰ ਦੇ ਖਾਨ ਦੇ ਨਾਲ ਮੂੰਹ ਲਾਇਆ, ਸ਼ਾਹ ਜੀ ਕਈਓ ਜਿਹੀ ਗੱਲ ਕੀਤੀ, ਇਸ ਬਾਕਿਰ ਦਰਬਾਰ 'ਚ ਗਸ਼ ਕਰ ਗਈ ਹੈ, ਸੱਜਾ ਤਲੀਆਂ ਮਲੀਆਂ ਨਾਲ ਫਾਕ ਹੋਇਆ। ਸੱਜਾ ਦਾ ਦੇ ਬਾਕਿਰ ਲਾਲ ਡਾਡਾ ਗਿਆ ਦਾਈਆ, ਬਾਕਿਰਾ ਦਾ ਡਾਡਾ ਦਾਈ ਛੋਟੀ ਜਿਹੀ ਉਮਰਾਂ 'ਚ ਕੈਦ ਨਿਭਾਵਣੀ ਪੈ ਗਈ ਆਈ, ਤੇਰੇ ਬਾਜ਼ਾਰਾਂ ਤੇ ਦਰਬਾਰਾਂ 'ਚ ਰੁੱਲਣ ਦੇ ਵੱਡੇ ਅਰਮਾਨ। ਹਯਾਤੀ ਉਹਨੇ ਤੁਹਾਡੀ ਜ਼ਿੰਦਗੀ ਦਾ ਰਾਜ਼ ਹੋਵੇ, ਪਤ ਸ਼ਬੀਰ ਦੇ ਸਰ ਨੇ ਪਰਵਾਜ਼ ਕੀਤਾ ਹੈ, ਹਾਲ ਹੋਏ ਅੱਲਾ ਆ ਕੇ ਜ਼ਿੰਦਾਨ 'ਤੇ ਚੱਕਰ ਲਾਉਣਾ ਸ਼ੁਰੂ ਕੀਤਾ, ਚੱਕਰ ਇੰਝ ਲੈਂਦਾ ਵਧਾ ਜਿਵੇਂ ਕੈਸ਼ ਗੁਲੀਂਦੀ ਹੈ ਤੇ ਨਹੀਂ ਲੱਭਦੀ। ਉੱਠੀਏ ਗਾਉਣ ਗਾਜ਼ੀ ਦੀ ਭੈਣ ਰੁਕਈਆ, ਆਦੀਏ ਬਿਸਮਿਲਾ ਲਾਇਆ ਵੇ ਤਾਂ ਨੌਕਰਾਂ ਦੀ ਝੋਲੀ ਹਾਜ਼ਰ ਰਹੀ, ਰੁਬਾਬ ਆਦੀਏ ਲਾਇਆ ਵੇ ਤਾਂ ਅਸਗਰ ਦੀ ਮਾਂ ਦੀ ਝੋਲੀ ਹਾਜ਼ਰ ਰਹੀ, ਲੈਲਾ ਆਦੀਏ ਲਾਇਆ ਵੇ ਤਾਂ ਸੋਹਣੇ ਅਕਬਰ ਦੀ ਮਾਂ ਦੀ ਝੋਲੀ ਹਾਜ਼ਰ ਰਹੀ, ਕਲਸੂਮ ਆਦੀਏ ਲਾਇਆ ਵੇ ਤਾਂ ਬੇ ਔਲਾਦ ਭੈਣ ਦੀ ਝੋਲੀ ਹਾਜ਼ਰ ਰਹੀ। ਉਹ ਜਵਾਨੋ ਕਹਿੰਦੀ ਝੋਲੀ ਹੈ, ਸ਼ਬੀਰ ਦਾ ਸਰ ਨਹੀਂ ਆਇਆ, ਫਿਜ਼ਾ ਜ਼ੈਨਬ ਦਾ ਮੋਢਾ ਲਾਇਆ ਹੈ, ਆਦੀਏ ਝੋਲੀ ਕਰ ਬਿਰਾ ਨੂੰ ਵੱਡੀ ਤਕਲੀਫ ਪਈ ਆਉਂਦੀ ਆਈ, ਜ਼ੈਨਬ ਆਦੀਏ ਮੈਂ ਤਾਂ ਗਏ ਵੇਲੇ ਦੀ ਇੰਤਜ਼ਾਰ 'ਚ ਬੈਠੀ ਹਾਂ, ਯਕਦਮ ਭੈਣ ਦੀ ਝੋਲੀ 'ਚ ਆਇਆ ਹੈ, ਭੈਣ ਦਾ ਸਰ ਚੁੰਮ ਗਿਆ ਦਏ ਉਹ ਕਿਨ ਗਈ ਹੈ, ਮੇਡੀ ਉਲਫਤ ਵਿੱਚ ਜਏ ਵੱਖਰੀ ਕਾਏ ਮਾਤਮ ਜੀ ਨੌਕਰ ਉਹ ਤੇਰਾ ਨੌਕਰ ਉਹ ਕਿਨ ਗਈ ਏ ਉਹ ਕਿਨ ਗਈ ਏ ਮੈਡੀ ਉਲਫਤ ਵਿੱਚ
جائے وکری قائد نبھائی میں دیکھ رہا زلدان دے وچے وہ نئی نظر سکینہ آئی میں دیکھ رہا سامعین محترم اور جناب دے سامنے نہایت ہی مختصر حاضری واسطے سید مجاہد رضا شاہ صاحب آف احمد پور سیال اور انہاں توں بعد حرف آخر تے ملک پاکستان دی نامور شخصیت قاری القصائد خزینۃ القصائد بحر المصائب غم کے بحر بے کرام مرقع درد بران مصائب سید الزاکرین شریف الزاکرین سائیاں دے مور یافتہ عزت علی مدا خان جناب بابا سید مزمل حسین شاہ صاحب آف کتوال اوپرسن اور شبیہ ذوالجناح حضرت امام حسین عالی مقام علیہ الصلوۃ والسلام برآمد کروے سن اور ایک اعلان سماعت فرما لو 15 اور 16 ربیع الاول بمقام امام بارگاہ قصر عباس کینال روڈ جھنگ مجلس اعضاء جشن میلاد رسول پاک صلی اللہ علیہ وسلم انشاءاللہ برآمد ہو سی جس دے وچ ذاکر قاضی وسیم عباس احمد حسین شاہ سید مشتاق حسین شاہ سید ساگر عباس شاہ خیرات علی بٹی علامہ انشاءاللہ کافی سارے مولا مدا خان ہور بھی انشاءاللہ پڑھسن ضمیر